ਫਿਰ ਤੋਂ ਆਪਣੀ ਗੇੜੀ ਦੌਰਾਨ ਸ਼ਾਮ ਦੇ ਵਕਤ ਪਹੁੰਚਿਆ ਹੈ ਜੀ ਟੀ ਰੋਡ 'ਤੇ ਸਥਿਤ ਰਾਮਕੜੀਆ ਭਵਨ ਵਿਖੇ, ਜਿੱਥੇ ਤਿਆਰੀਆਂ ਚੱਲ ਗਈਆਂ 17 ਸਤੰਬਰ ਨੂੰ ਹੋ ਰਹੀ ਹੈ ਰਾਮਗੜੀਆ ਕਾਨਫਰੰਸ ਦੀ, ਜਿੱਥੋਂ ਦੇਸ਼ ਵਿਦੇਸ਼ ਅਤੇ ਪੂਰੇ ਸੂਬੇ 'ਚੋਂ ਰਾਮਗੜੀਆ ਬਰਾਦਰੀ ਦੇ ਲੋਕ ਇੱਥੇ ਪੁੱਜ ਰਹੇ ਹਨ। ਵਿਸ਼ਕਰਮਾ ਯੂਥ ਰਾਮਗੜੀਆ ਯੂਥ ਸਭਾ, ਵਿਸ਼ਕਰਮਾ ਯੂਥ ਸਭਾ ਜੋ ਇਸ ਪ੍ਰੋਗਰਾਮ ਨੂੰ ਅਰੇਂਜ ਕਰ ਰਹੀ ਹੈ, ਉਸਦੇ ਵਰਕਰ ਅਣਥੱਕ ਸੇਵਾ ਕਰ ਰਹੇ ਹਨ। ਅਸੀਂ ਮੌਜੂਦ ਹਾਂ ਇਸ ਮੌਕੇ 'ਤੇ। ਹਾਂ, ਗੱਲ ਕਰਦੇ ਹਾਂ ਪਾਲ ਜੀ ਨਾਲ। ਹਾਂਜੀ ਪਾਲ ਜੀ, ਤੁਸੀਂ ਦੱਸੋਗੇ ਕੱਲ੍ਹ ਦੇ ਪ੍ਰੋਗਰਾਮ ਬਾਰੇ, ਕੱਲ੍ਹ ਕੀ ਪ੍ਰੋਗਰਾਮ ਹੋ ਰਿਹਾ? ਕੱਲ੍ਹ ਨੂੰ 17 ਸਤੰਬਰ ਦਾ ਜੀ ਬਾਬਾ, ਕੱਲ੍ਹ ਨੂੰ 17 ਸਤੰਬਰ ਦਾ ਬਾਬਾ ਵਿਸ਼ਕਰਮਾ ਪੂਜਾ ਦਿਵਸ ਠੀਕ ਹੈ ਦੇ ਵਿੱਚ ਰਾਮਗੜੀਆ ਕਾਨਫਰੰਸ ਦਾ ਪ੍ਰੋਗਰਾਮ ਹੈ, ਜਿਹੜਾ ਕਿ ਸਾਡੀ ਇੱਥੇ ਬਾਬਾ ਵਿਸ਼ਕਰਮਾ ਰਾਮਗੜੀਆ ਸਭਾ ਦੀ ਜਿਹੜੀ ਯੂਥ ਸਭਾ ਨਵੀਂ ਬਣੀ ਹੈ ਉਸ ਦੀ ਪ੍ਰਧਾਨਗੀ ਹੇਠ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਦੇ ਹੇਠ ਇਹ ਕੰਮ ਸ਼ੁਰੂ ਕੀਤਾ। ਠੀਕ ਹੈ ਜੀ, ਬਹੁਤ ਬਹੁਤ ਅੰਦਰ ਤਿਆਰੀਆਂ ਪੂਰੀਆਂ ਚੱਲ ਰਹੀਆਂ। ਹਾਲ ਤੁਹਾਡਾ ਬਹੁਤ ਵਧੀਆ ਬਣਿਆ ਹੋਇਆ ਜੀ, ਹਾਲ ਤੁਹਾਡਾ ਬਹੁਤ ਵਧੀਆ ਬਣਿਆ ਹੋਇਆ। ਇਹ ਕੱਲ੍ਹ ਕਿੰਨੇ ਕੁ ਵਜੇ ਸ਼ੁਰੂ ਹੋਜੂਗਾ ਜੀ? ਇਹ ਕੱਲ੍ਹ 10 ਵਜੇ ਤੋਂ ਕਾਨਫਰੰਸ ਸ਼ੁਰੂ ਹੋ ਜੂਗੀ। 10 ਵਜੇ ਤੋਂ ਕਾਨਫਰੰਸ ਸ਼ੁਰੂ ਹੋਜੂਗੀ, 8:30 ਵਜੇ ਤੱਕ ਸਾਡਾ ਜਿਹੜਾ ਧਾਰਮਿਕ ਸਮਾਪਤੀ ਹੈ ਜੀ। ਧਾਰਮਿਕ ਉਹ ਗੁਰਦੁਆਰੇ 'ਚ ਰੱਖਿਆ ਹੋਣਾ ਜਿਵੇਂ ਪਹਿਲੇ ਸਾਲਾਂ 'ਚ ਚੱਲਦਾ ਹੈ। ਇਹ ਇਹੀ ਚੀਜ਼ ਨਵੀਂ ਹੈ ਕਿ ਰਾਮਗੜੀਆ ਕਾਨਫਰੰਸ ਤੁਸੀਂ ਕਰਾ ਰਹੇ ਹੋ, ਜਿਵੇਂ NRI ਸੰਮੇਲਨ ਕਰਾਇਆ ਸੀ ਤੁਸੀਂ ਕਿਸੇ ਵਕਤ, ਇਸੇ ਤਰ੍ਹਾਂ ਹੀ ਤੁਸੀਂ ਇਹ ਰਾਮਗੜੀਆ ਕਾਨਫਰੰਸ ਕਰਾ ਰਹੇ ਹੋ। ਹਾਂਜੀ, ਸਾਡੀ ਬਰਾਦਰੀ ਦੇ ਸਾਰੇ ਸ਼ਹਿਰ ਦੇ ਸਾਰੇ ਲੋਕ ਆਉਣਗੇ, ਸਾਰੇ ਲੋਕ ਆਉਣਗੇ, ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਤੁਸੀਂ ਸਭ ਨੂੰ ਖੁੱਲ੍ਹਾ ਸੱਦਾ ਦਿੰਦੇ। ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ।